ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਕੰਪਿਊਟਰ ਚਲਾਉਂਦੇ ਹੋ, ਤੁਹਾਡਾ ਬਹੁਤ ਲੰਬਾ ਤਜਰਬਾ ਹੈ, ਪਰ ਕੰਪਿਊਟਰ ਦੀ ਵਰਤੋਂ ਕਰਦਿਆਂ ਕਈ ਵਾਰੀ ਸਾਨੂੰ ਬਹੁਤ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ। ਮੁਸੀਬਤ ਹੈ ਕਿ ਸਾਡਾ ਕੰਪਿਊਟਰ ਸਲੋ ਹੋ ਜਾਂਦਾ ਹੈ, ਉਹਦੀ ਗਤੀ, ਉਹਦੀ ਰਫ਼ਤਾਰ ਕਾਫੀ ਧੀਮੀ ਪੈ ਜਾਂਦੀ ਹੈ। ਦੋਸਤੋ, ਕੰਪਿਊਟਰ ਦੀ ਰਫ਼ਤਾਰ ਵਧਾਉਣ ਦੇ ਬਹੁਤ ਹੀ ਸਿੱਕੇਬੰਦ, ਬਹੁਤ ਹੀ ਮਹੱਤਵਪੂਰਨ ਕੁਝ ਟਿਪਸ ਨੇ, ਕੁਝ ਨੁਕਤੇ ਨੇ ਜਿਹੜੇ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਜੇ ਇਹਨਾਂ ਨੁਕਤਿਆਂ ਨੂੰ, ਇਹਨਾਂ ਟਿਪਸ ਨੂੰ, ਟ੍ਰਿਕਸ ਨੂੰ ਤੁਸੀਂ ਅਪਣਾ ਲੈਂਦੇ ਹੋ ਤਾਂ ਤੁਹਾਡਾ ਕੰਪਿਊਟਰ ਫਾਸਟ ਹੋ ਸਕਦਾ ਹੈ, ਤੁਹਾਡਾ ਕੰਪਿਊਟਰ ਤੇਜ਼ ਹੋ ਸਕਦਾ ਹੈ। ਦੋਸਤੋ, ਇਹ ਸਾਰੇ ਟ੍ਰਿਕਸ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਦੇਖਣਾ ਨਾ ਭੁੱਲਣਾ। ਦੋਸਤੋ, ਮੈਂ ਸੀਪੀ ਕੰਬੋਜ, ਤੁਸੀਂ ਦੇਖ ਰਹੇ ਹੋ ਸੀ-ਟੈਕ ਪੰਜਾਬੀ। ਦੋਸਤੋ, ਇਹ ਸਾਰੇ ਟਿਪਸ ਜਾਣਨ ਦੇ ਲਈ ਅਸੀਂ ਚੱਲਦੇ ਹਾਂ ਆਪਣੇ ਕੰਪਿਊਟਰ ਦੀ ਸਕਰੀਨ ਤੇ। ਦੋਸਤੋ, ਆਪਾਂ ਇੱਕ ਇੱਕ ਕਰਕੇ ਟਿਪਸ ਜਾਣਾਂਗੇ ਕਿ ਕਿਸ ਤਰੀਕੇ ਕੰਪਿਊਟਰ ਦੀ ਸਪੀਡ ਨੂੰ ਵਧਾਇਆ ਜਾ ਸਕਦਾ ਹੈ। ਟਿਪ ਨੰਬਰ 1 ਦੋਸਤੋ, ਆਪਣੇ ਕੰਪਿਊਟਰ ਦੀ ਡੈਸਕਟਾਪ ਦੇ ਉੱਤੇ ਉਹਨਾਂ ਸਾਰੀਆਂ ਫਾਈਲਾਂ ਨੂੰ ਸਿਲੈਕਟ ਕਰ ਲਓ ਜਿਹੜੀਆਂ ਤੁਹਾਡੀ ਡੈਸਕਟਾਪ ਦੇ ਉੱਤੇ ਬਹੁਤ ਜ਼ਿਆਦਾ ਮੈਮਰੀ ਘੇਰ ਰਹੀਆਂ ਨੇ ਔਰ ਜਿਹੜੀਆਂ ਫਾਈਲਾਂ ਦਾ ਸਾਈਜ਼ ਬਹੁਤ ਵੱਡਾ ਹੈ। ਦੋਸਤੋ, ਉਹਨਾਂ ਨੂੰ ਤੁਸੀਂ ਇੱਥੋਂ ਡਿਲੀਟ ਵੀ ਕਰ ਸਕਦੇ ਹੋ ਜਾਂ ਫਿਰ ਇਹਨਾਂ ਨੂੰ ਕਾਪੀ ਕਰਕੇ ਆਪਣੇ ਕੰਪਿਊਟਰ ਦੀ ਹਾਰਡ ਡਿਸਕ ਦੇ ਅੰਦਰ ਕਿਸੇ ਵੀ ਹੋਰ ਡਰਾਈਵ ਦੇ ਵਿੱਚ ਇਹਨਾਂ ਨੂੰ ਜਾ ਕੇ ਤੁਸੀਂ ਪੇਸਟ ਵੀ ਕਰ ਸਕਦੇ ਹੋ। ਦੋਸਤੋ, ਇਸ ਨਾਲ ਕੰਪਿਊਟਰ ਦੀ ਸਪੀਡ ਦੇ ਵਿੱਚ ਵਾਧਾ ਹੋ ਸਕਦਾ ਹੈ। ਟਿਪ ਨੰਬਰ 2 ਦੋਸਤੋ, ਆਪਣੇ ਕੰਪਿਊਟਰ ਦੇ ਕੰਟਰੋਲ ਪੈਨਲ ਦੇ ਵਿੱਚ ਜਾਓ। ਉਹਦੇ ਲਈ ਵਿੰਡੋਜ਼ ਬਟਨ ਦੇ ਉੱਤੇ ਕਲਿੱਕ ਕੀਤਾ, ਟਾਈਪ ਕੀਤਾ ਕੰਟਰੋਲ ਪੈਨਲ ਆਪਸ਼ਨ ਦੇ ਉੱਤੇ ਕਲਿੱਕ ਕੀਤਾ। ਦੋਸਤੋ, ਇੱਥੇ ਸਾਡੇ ਕੋਲ ਆਪਸ਼ਨ ਆਏਗੀ ਪ੍ਰੋਗਰਾਮ ਐਂਡ ਫੀਚਰਸ ਦੇ ਵਿੱਚ ਉਹ ਸਾਰੇ ਸੌਫਟਵੇਅਰ ਤੁਹਾਨੂੰ ਨਜ਼ਰ ਆਉਣਗੇ ਜਿਹੜੇ ਤੁਹਾਡੇ ਕੰਪਿਊਟਰ ਦੇ ਵਿੱਚ ਇੰਸਟਾਲ ਨੇ। ਇਹਨਾਂ ਦੇ ਵਿੱਚੋਂ ਅਨਵਾਂਟਿਡ ਸੌਫਟਵੇਅਰ ਜਿਨ੍ਹਾਂ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ, ਉਹਨਾਂ ਸੌਫਟਵੇਅਰ ਨੂੰ ਸਿਲੈਕਟ ਕਰਕੇ ਤੁਸੀਂ ਡਿਲੀਟ ਕਰ ਸਕਦੇ ਹੋ। ਮਿਸਾਲ ਵਜੋਂ ਜੇ K7 ਟੋਟਲ ਸਿਕਿਉਰਿਟੀ ਸੌਫਟਵੇਅਰ ਮੈਨੂੰ ਨਹੀਂ ਚਾਹੀਦਾ ਤੇ ਇੱਥੇ ਮੈਂ ਕਲਿੱਕ ਕਰਕੇ ਉੱਪਰ ਅਨਇੰਸਟਾਲ ਆਪਸ਼ਨ ਲੈ ਲਵਾਂਗਾ। ਟਿਪ ਨੰਬਰ 3 ਦੋਸਤੋ, ਸਟਾਰਟਅਪ ਦੇ ਪ੍ਰੋਗਰਾਮਾਂ ਦੀ ਗਿਣਤੀ ਘਟਾਉਣੀ ਪਏਗੀ। ਇਹਦੇ ਲਈ ਸਾਡੇ ਕੋਲ ਕਈ ਤਰੀਕੇ ਨੇ। ਅਸੀਂ ਖੋਲ੍ਹਣਾ ਹੋਏਗਾ ਟਾਸਕ ਮੈਨੇਜਰ। ਦੋਸਤੋ, ਉਹਦੇ ਲਈ ਤੁਸੀਂ ਵਿੰਡੋਜ਼ ਬਟਨ ਦੇ ਉੱਤੇ ਰਾਈਟ ਕਲਿੱਕ ਕਰ ਸਕਦੇ ਹੋ। ਰਾਈਟ ਕਲਿੱਕ ਕਰਕੇ ਤੁਹਾਡੇ ਕੋਲ ਇੱਥੇ ਨਜ਼ਰ ਆਏਗਾ ਟਾਸਕ ਮੈਨੇਜਰ। ਇਸੇ ਤਰ੍ਹਾਂ ਦੋਸਤੋ, ਜੇ ਤੁਸੀਂ ਟਾਸਕ ਮੈਨੇਜਰ ਕਿਸੇ ਹੋਰ ਤਰੀਕੇ ਨਾਲ ਖੋਲ੍ਹਣਾ ਹੈ ਤਾਂ ਕੰਟਰੋਲ, ਸ਼ਿਫਟ ਤੇ ਐਸਕੇਪ ਕੀਜ਼ ਨੂੰ ਇਕੱਠਾ ਵੀ ਦਬਾ ਸਕਦੇ ਹੋ। ਟਾਸਕ ਮੈਨੇਜਰ ਨੂੰ ਖੋਲ੍ਹਣ ਦਾ ਅਗਲਾ ਤਰੀਕਾ ਸਾਡੇ ਕੋਲ ਹੈ ਆਲਟ, ਕੰਟਰੋਲ ਤੇ ਡਿਲੀਟ, ਯਾਨੀ ਕਿ ਤਿੰਨਾਂ ਬਟਨਾਂ ਦਾ ਇਕੱਠਾ ਇਸਤੇਮਾਲ। ਟਾਸਕ ਮੈਨੇਜਰ ਦੇ ਉੱਤੇ ਗਏ, ਇਸ ਸਕਰੀਨ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਆਪਸ਼ਨ ਨਜ਼ਰ ਆਉਣਗੀਆਂ, ਜਿਹਦੇ ਵਿੱਚ ਇੱਕ ਆਪਸ਼ਨ ਯਾਨੀ ਕਿ ਟੈਬ ਤੁਹਾਨੂੰ ਨਜ਼ਰ ਆਏਗਾ ਸਟਾਰਟਅਪ। ਇੱਥੇ ਕਲਿੱਕ ਕੀਤਾ, ਤੁਹਾਡੇ ਸਟਾਰਟਅਪ ਦੇ ਉੱਤੇ ਚੱਲਣ ਵਾਲੇ ਪ੍ਰੋਗਰਾਮਾਂ ਦੀ ਇੱਥੇ ਤੁਹਾਨੂੰ ਬਹੁਤ ਲੰਬੀ ਲੜੀ ਮਿਲ ਸਕਦੀ ਹੈ, ਲਿਸਟ ਮਿਲ ਸਕਦੀ ਹੈ। ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਪ੍ਰੋਗਰਾਮ ਨੂੰ ਬੰਦ ਕਰਨਾ ਚਾਹੁੰਦੇ ਹੋ, ਜਦੋਂ ਤੁਸੀਂ ਕੰਪਿਊਟਰ ਚਲਾਉਂਦੇ ਹੋ ਤਾਂ ਹੋ ਸਕਦਾ ਹੈ ਕਿ ਇਹਨਾਂ ਵਿੱਚੋਂ ਕਈ ਪ੍ਰੋਗਰਾਮਾਂ ਦੀ ਤੁਹਾਨੂੰ ਸਟਾਰਟਿੰਗ ਦੇ ਉੱਤੇ ਲੋੜ ਨਾ ਹੋਵੇ। ਤੁਸੀਂ ਚਾਹੁੰਦੇ ਹੋ ਕਿ ਸਟਾਰਟਿੰਗ ਦੇ ਉੱਤੇ ਇਹ ਪ੍ਰੋਗਰਾਮ ਨਾ ਚੱਲਣ ਤਾਂ ਇਹਨਾਂ ਨੂੰ ਡਿਸੇਬਲ ਕਰ ਸਕਦੇ ਹੋ। ਤੁਸੀਂ ਦੇਖੋ ਐਨੀ ਡੈਸਕ ਨਾਂ ਦਾ ਪ੍ਰੋਗਰਾਮ ਸਟਾਰਟਅਪ ਦੇ ਉੱਤੇ ਅਨੇਬਲ ਹੈ, ਯਾਨੀ ਕਿ ਜਦੋਂ ਵੀ ਕੰਪਿਊਟਰ ਸਟਾਰਟ ਕਰਦੇ ਹੋ ਇਹ ਚੱਲ ਪੈਂਦਾ ਹੈ। ਇਹਨੂੰ ਤੁਸੀਂ ਡਿਸੇਬਲ ਕਰਨਾ ਹੈ, ਯਾਨੀ ਕਿ ਜਦੋਂ ਸਟਾਰਟ ਹੋਵੇ ਕੰਪਿਊਟਰ ਤਾਂ ਇਹ ਆਪਣੇ ਆਪ ਚਾਲੂ ਨਾ ਹੋਵੇ, ਕਿਉਂਕਿ ਇਹਦੇ ਨਾਲ ਵੀ ਮੈਮਰੀ ਜਾਂ ਰਿਸੋਰਸਿਸ ਜਿਹੜੇ ਨੇ ਉਹ ਬਹੁਤ ਸਾਰੇ ਖਪਤ ਹੁੰਦੇ ਨੇ ਔਰ ਸਾਡੇ ਕੰਪਿਊਟਰ ਦੀ ਰਫ਼ਤਾਰ ਘਟ ਜਾਂਦੀ ਹੈ। ਤਾਂ ਅਨੇਬਲ ਦੇ ਉੱਤੇ ਤੁਸੀਂ ਰਾਈਟ ਕਲਿੱਕ ਕਰਨਾ ਹੈ ਔਰ ਸਾਡੇ ਕੋਲ ਆਪਸ਼ਨ ਆਏਗੀ ਡਿਸੇਬਲ ਦੇ ਉੱਤੇ ਕਲਿੱਕ ਕਰਕੇ ਇਹਨੂੰ ਡਿਸੇਬਲ ਕਰ ਸਕਦੇ ਹੋ। ਇਸੇ ਤਰ੍ਹਾਂ ਦੋਸਤੋ, ਹੋਰ ਬਹੁਤ ਸਾਰੇ ਸੌਫਟਵੇਅਰ ਨੇ। ਇਹਨਾਂ ਦੇ ਵਿੱਚੋਂ K7 ਜਿਹੜਾ ਕਿ ਐਂਟੀ ਵਾਇਰਸ ਹੈ, ਇਹਨੂੰ ਮੈਂ ਇਨੇਬਲ ਹੀ ਰੱਖਾਂਗਾ ਕਿਉਂਕਿ ਸਟਾਰਟਿੰਗ ਦੇ ਵਿੱਚ ਵੀ ਇਹਨੂੰ ਸਕੈਨਿੰਗ ਦੀ ਲੋੜ ਪੈ ਸਕਦੀ ਹੈ। ਤੁਸੀਂ ਵੀ ਇੱਥੇ ਦੇਖਣਾ ਹੈ ਕਿ ਕਿਹੜੇ ਸੌਫਟਵੇਅਰਾਂ ਨੂੰ ਸਟਾਰਟਅਪ ਦੇ ਉੱਤੇ ਚਲਾਉਣਾ ਹੈ, ਜਿਨ੍ਹਾਂ ਨੂੰ ਨਹੀਂ ਚਲਾਉਣਾ ਉਹਨਾਂ ਨੂੰ ਤੁਸੀਂ ਕਰ ਸਕਦੇ ਹੋ ਡਿਸੇਬਲ। ਟਿਪ ਨੰਬਰ 4 ਦੋਸਤੋ, ਇਸ ਟਿਪ ਦੇ ਵਿੱਚ ਯਾਨੀ ਕਿ ਇਸ ਨੁਕਤੇ ਦੇ ਵਿੱਚ ਅਸੀਂ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਫਾਈਲਾਂ ਦੇ ਵੱਖਰੇ ਹਿੱਸੇ, ਪਾਰਟਸ ਜਿਹੜੇ ਨੇ ਅਲੱਗ-ਅਲੱਗ ਥਾਵਾਂ ਦੇ ਉੱਤੇ ਬਿਖਰੇ ਹੁੰਦੇ ਨੇ, ਉਹਨਾਂ ਨੂੰ ਇਕੱਠਾ ਕਿਵੇਂ ਕਰਨਾ ਹੈ। ਟੈਕਨੀਕਲ ਭਾਸ਼ਾ ਵਿੱਚ ਇਹਨੂੰ ਅਸੀਂ ਕਹਿੰਦੇ ਹਾਂ ਡੀਫਰੈਗਮੈਂਟੇਸ਼ਨ। ਜੇ ਅਸੀਂ ਡੀਫਰੈਗ ਕਰ ਲਾਂਗੇ ਆਪਣੀ ਇੱਕ ਡਰਾਈਵ ਨੂੰ ਤਾਂ ਸਾਡੇ ਕੰਪਿਊਟਰ ਦੀ ਰਫ਼ਤਾਰ ਵੱਧ ਸਕਦੀ ਹੈ। ਇਹਦੇ ਲਈ ਤੁਸੀਂ ਦਿਸ ਪੀਸੀ ਦੇ ਉੱਤੇ ਡਬਲ ਕਲਿੱਕ ਕਰੋਗੇ, ਸਾਰੀਆਂ ਹਾਰਡ ਡਿਸਕ ਦੀਆਂ ਡਰਾਈਵਸ ਤੁਹਾਨੂੰ ਨਜ਼ਰ ਆਉਣਗੀਆਂ। ਤੁਸੀਂ ਸੀ ਡਰਾਈਵ ਦੇ ਉੱਤੇ ਰਾਈਟ ਕਲਿੱਕ ਕਰਕੇ ਪ੍ਰੋਪਰਟੀਜ਼ ਦੇ ਵਿੱਚ ਜਾਓਗੇ
ਔਰ ਇੱਥੇ ਸਾਡੇ ਕੋਲ ਆਪਸ਼ਨ ਉੱਪਰਲੇ ਪਾਸੇ ਨਜ਼ਰ ਆਏਗੀ ਟੂਲਸ ਦੇ ਵਿੱਚ ਜਾ ਕੇ ਹੇਠਲੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਆਪਟੀਮਾਈਜ਼ ਐਂਡ ਡੀਫਰੈਗਮੈਂਟ ਡਰਾਈਵ। ਇਹਦੇ ਉੱਤੇ ਆਪਟੀਮਾਈਜ਼ ਵਾਲੇ ਬਟਨ ਤੇ ਕਲਿੱਕ ਕਰੋਗੇ ਤਾਂ ਇਹ ਪ੍ਰਕਿਰਿਆ ਥੋੜੀ ਦੇਰ ਚੱਲੇਗੀ, ਤੁਹਾਡੇ ਕੰਪਿਊਟਰ ਨੂੰ ਐਨਾਲਿਸਿਸ ਕਰੇਗੀ, ਉਸ ਤੋਂ ਬਾਅਦ ਇਹਨੂੰ ਕਰੇਗੀ ਡੀਫਰੈਗਮੈਂਟ, ਯਾਨੀ ਕਿ ਫਾਈਲਾਂ ਦੇ ਜਿਹੜੇ ਅੰਸ਼ ਵੱਖਰੀਆਂ ਥਾਵਾਂ ਦੇ ਉੱਤੇ ਖਿੰਡੇ ਪਏ ਨੇ, ਬਿਖਰੇ ਪਏ ਨੇ, ਉਹਨਾਂ ਨੂੰ ਇਕੱਠਾ ਕਰੇਗੀ। ਇਕੱਠਾ ਕਰਨ ਦੇ ਨਾਲ ਤੁਹਾਡੇ ਕੰਪਿਊਟਰ ਦੀ ਰਫ਼ਤਾਰ ਹੋਰ ਤੇਜ਼ ਹੋ ਜਾਏਗੀ। ਟਿਪ ਨੰਬਰ 5 ਦੋਸਤੋ, ਸਾਡੇ ਕੰਪਿਊਟਰ ਦੇ ਵਿੱਚ ਕਈ ਤਰ੍ਹਾਂ ਦੀਆਂ ਫਾਈਲਾਂ ਸਮੇਂ ਦੇ ਉੱਤੇ ਇਕੱਠੀਆਂ ਹੁੰਦੀਆਂ ਰਹਿੰਦੀਆਂ ਨੇ। ਕੁਝ ਫਾਈਲਾਂ ਅਸੀਂ ਖੁਦ ਬਣਾਉਂਦੇ ਹਾਂ, ਕੁਝ ਸਾਡਾ ਕੰਪਿਊਟਰ ਬਣਾਉਂਦਾ ਹੈ। ਸਾਨੂੰ ਇਹਨਾਂ ਨੂੰ ਡਿਲੀਟ ਕਰਨ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ, ਯਾਨੀ ਕਿ ਸਾਨੂੰ ਫਾਲਤੂ ਫਾਈਲਾਂ ਦੇ ਜ਼ਖੀਰੇ ਨੂੰ ਟਿਕਾਣੇ ਲਾਉਣ ਦੀ ਲੋੜ ਪੈਂਦੀ ਰਹਿੰਦੀ ਹੈ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਵਿੰਡੋਜ਼ ਬਟਨ ਦੇ ਉੱਤੇ ਰਾਈਟ ਕਲਿੱਕ ਕਰਾਂਗੇ। ਇੱਥੇ ਅਸੀਂ ਜਾਵਾਂਗੇ ਡਿਸਕ ਮੈਨੇਜਮੈਂਟ ਦੇ ਉੱਪਰ। ਜੀ ਹਾਂ ਦੋਸਤੋ, ਡਿਸਕ ਮੈਨੇਜਮੈਂਟ ਵਾਲੀ ਸਕਰੀਨ ਤੁਹਾਡੇ ਸਾਹਮਣੇ ਖੁੱਲ੍ਹ ਜਾਏਗੀ। ਇਹਦੇ ਵਿੱਚ ਕੰਪਿਊਟਰ ਦੀ ਹਾਰਡ ਡਿਸਕ ਦੀਆਂ ਵੱਖਰੀਆਂ ਡਰਾਈਵਸ ਮੈਨੂੰ ਨਜ਼ਰ ਆ ਰਹੀਆਂ ਨੇ। ਮੈਂ ਇੱਕ ਡਰਾਈਵ ਨੂੰ ਕਲੀਨ ਕਰਾਂਗਾ, ਯਾਨੀ ਕਿ ਉਹ ਫਾਈਲਾਂ ਜਿਹੜੀਆਂ ਮੈਨੂੰ ਜ਼ਰੂਰਤ ਨਹੀਂ ਹੈ, ਨਾ ਹੀ ਮੇਰੇ ਕੰਪਿਊਟਰ ਦੀ ਵਿੰਡੋ ਨੂੰ ਜ਼ਰੂਰਤ ਹੈ। ਤਾਂ ਮਿਸਾਲ ਵਜੋਂ ਮੈਂ ਸੀ ਡਰਾਈਵ ਨੂੰ ਕਲੀਨ ਕਰਨਾ ਚਾਹੁੰਦਾ। ਸੀ ਡਰਾਈਵ ਦੇ ਉੱਤੇ ਰਾਈਟ ਕਲਿੱਕ ਕਰਾਂਗੇ। ਰਾਈਟ ਕਲਿੱਕ ਕਰਕੇ ਪ੍ਰੋਪਰਟੀਜ਼ ਨਾਂ ਦੀ ਆਪਸ਼ਨ ਲਵਾਂਗੇ। ਅੰਦਰ ਇੱਕ ਨਵਾਂ ਸਾਡੇ ਕੋਲ ਡਾਇਲੌਗ ਬਾਕਸ ਨਜ਼ਰ ਆਏਗਾ, ਜਿੱਥੇ ਇੱਕ ਆਪਸ਼ਨ ਨਜ਼ਰ ਆਏਗੀ ਡਿਸਕ ਕਲੀਨਅਪ। ਕਲਿੱਕ ਕਰਾਂਗੇ। ਕੁਝ ਦੇਰ ਡਾਟੇ ਨੂੰ ਕੈਲਕੂਲੇਸ਼ਨ ਕਰਨ ਤੇ ਲੱਗ ਸਕਦਾ ਹੈ। ਦੋਸਤੋ, ਫਾਈਲਾਂ ਦੀ ਸਕੈਨਿੰਗ ਦਾ ਕੰਮ ਪੂਰਾ ਹੋ ਗਿਆ। ਇੱਥੇ ਤੁਹਾਨੂੰ ਅਲੱਗ-ਅਲੱਗ ਆਪਸ਼ਨ ਨਜ਼ਰ ਆਉਣਗੀਆਂ, ਚੈੱਕ ਬਾਕਸ ਨਜ਼ਰ ਆਉਣਗੇ, ਔਰ ਇੱਥੋਂ ਜਿਹੜੇ ਫਾਈਲਾਂ ਤੁਹਾਨੂੰ ਚਾਹੀਦੀਆਂ ਨੇ ਉਸ ਬਾਕਸ ਨੂੰ ਅਨਚੈੱਕ ਕਰ ਲੈਣਾ ਕਲਿੱਕ ਕਰਕੇ, ਔਰ ਬਾਕੀਆਂ ਨੂੰ ਤੁਸੀਂ ਚੈੱਕ ਹੀ ਰਹਿਣ ਦੇਣਾ ਹੈ। ਔਰ ਜਿਵੇਂ ਹੀ ਓਕੇ ਕਰੋਗੇ, ਸਾਰੇ ਫੋਲਡਰ ਜਿਹੜੇ ਕਿ ਤੁਸੀਂ ਚੈੱਕ ਕੀਤੇ ਹੋਏ ਨੇ ਉਹ ਸਾਰੇ ਕਲੀਨ ਹੋ ਜਾਣਗੇ। ਦੋਸਤੋ, ਇਹ ਸਾਰਾ ਕੰਮ ਕਰਨ ਤੋਂ ਬਾਅਦ ਤੁਸੀਂ ਓਕੇ ਦੇ ਉੱਤੇ ਕਲਿੱਕ ਕਰਕੇ ਡਿਲੀਟ ਫਾਈਲਸ ਦੇ ਉੱਤੇ ਕਲਿੱਕ ਕਰਕੇ ਬਾਹਰ ਆ ਜਾਣਾ ਹੈ। ਟਿਪ ਨੰਬਰ 6 ਦੋਸਤੋ, ਆਪਣੇ ਕੰਪਿਊਟਰ ਦੇ ਵਿੱਚ ਵਧੀਆ ਕਿਸਮ ਦਾ ਕੋਈ ਐਂਟੀ ਵਾਇਰਸ ਜ਼ਰੂਰ ਰੱਖੋ। ਯਾਦ ਰੱਖੋ ਕਿ ਇਕੱਲਾ ਐਂਟੀਵਾਇਰਸ ਰੱਖਣਾ ਹੀ ਕਾਫੀ ਨਹੀਂ, ਇਸ ਆਪਣੇ ਸੌਫਟਵੇਅਰ ਨੂੰ ਸਮੇਂ ਉੱਤੇ ਅਪਡੇਟ ਕਰਦੇ ਰਹੋ ਔਰ ਕੰਪਿਊਟਰ ਨੂੰ ਸਕੈਨ ਵੀ ਕਰਦੇ ਰਹੋ। ਟਿਪ ਨੰਬਰ 7 ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਸੌਫਟਵੇਅਰ ਵਰਤਣ ਸਮੇਂ ਤੁਹਾਡੇ ਕੰਪਿਊਟਰ ਦੀ ਰਫ਼ਤਾਰ ਘਟ ਜਾਂਦੀ ਹੈ ਤਾਂ ਸਮੇਂ ਤੇ ਉਸ ਨੂੰ ਰੀਸਟਾਰਟ ਕਰਦੇ ਰਹੋ। ਕਈ ਵਾਰ ਦਫ਼ਤਰਾਂ ਦੇ ਵਿੱਚ ਕੰਪਿਊਟਰ ਜਾਂ ਲੈਪਟਾਪ ਕਈ ਦਿਨ ਚੱਲਦੇ ਰਹਿੰਦੇ ਨੇ, ਰੀਸਟਾਰਟ ਨਾ ਹੋਣ ਕਰਕੇ ਵੀ ਕੰਪਿਊਟਰ ਦੀ ਰਫ਼ਤਾਰ ਘਟ ਸਕਦੀ ਹੈ। ਟਿਪ ਨੰਬਰ 8 ਦੋਸਤੋ, ਆਪਣੇ ਕੰਪਿਊਟਰ ਦੀ ਸੀ ਡਰਾਈਵ ਨੂੰ ਵੱਧ ਤੋਂ ਵੱਧ ਸਪੇਸ ਦਿਓ। ਇੱਥੇ ਤੁਸੀਂ ਦੇਖ ਰਹੇ ਹੋ ਕਿ ਮੈਂ ਆਪਣੇ ਕੰਪਿਊਟਰ ਦੀ ਸੀ ਡਰਾਈਵ ਨੂੰ 166 GB ਸਪੇਸ ਦਿੱਤੀ ਹੋਈ ਹੈ। ਤੁਸੀਂ ਅੰਦਾਜ਼ਾ ਖੁਦ ਲਗਾਉਣਾ ਹੈ ਕਿ ਆਪਣੇ ਕੰਪਿਊਟਰ ਦੇ ਵਿੱਚ ਕਿੰਨੇ ਕੁ ਸੌਫਟਵੇਅਰ, ਕਿੰਨੇ ਕੁ ਹੈਵੀ ਸੌਫਟਵੇਅਰ ਯੂਜ਼ ਕਰਨੇ ਨੇ। ਉਹਦੇ ਹਿਸਾਬ ਨਾਲ ਤੁਸੀਂ ਸੀ ਡਰਾਈਵ ਦੇ ਵਿੱਚ ਸਪੇਸ ਰੱਖ ਸਕਦੇ ਹੋ। ਜਦੋਂ ਤੁਸੀਂ ਕੰਪਿਊਟਰ ਨਵਾਂ ਲੈਂਦੇ ਹੋ, ਹਾਰਡ ਡਿਸਕ ਦੀ ਪਾਰਟੀਸ਼ਨ ਕਰਾਉਂਦੇ ਹੋ, ਤਾਂ ਉਸ ਸਮੇਂ ਤੁਸੀਂ ਆਪਣੇ ਕੰਪਿਊਟਰ ਦੇ ਮਕੈਨਿਕ ਨੂੰ ਸਪੇਸ ਵੱਧ ਰੱਖਣ ਦੇ ਲਈ ਕਹਿ ਸਕਦੇ ਹੋ। ਇਹਦੇ ਨਾਲ ਵੀ ਕੰਪਿਊਟਰ ਦੀ ਰਫ਼ਤਾਰ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋ ਸਕਦਾ ਹੈ। ਟਿਪ ਨੰਬਰ 9 ਦੋਸਤੋ, ਅਸੀਂ ਦੇਖਦੇ ਹਾਂ ਕਿ ਕਈ ਵਾਰ ਕੰਪਿਊਟਰ ਚਲਾਉਂਦੇ ਹਾਂ ਤਾਂ ਇੰਟਰਨੈਟ ਦੇ ਚਾਲੂ ਹੁੰਦਿਆਂ ਹੀ ਬਹੁਤ ਸਾਰੇ ਸੌਫਟਵੇਅਰ ਅਪਡੇਟ ਹੋਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਉਹ ਬੈਕ ਐਂਡ ਦੇ ਉੱਤੇ ਅਪਡੇਟ ਹੁੰਦੇ ਨੇ, ਪਰ ਸਾਡੇ ਕੰਪਿਊਟਰ ਦੀ ਰਫ਼ਤਾਰ ਨੂੰ ਘਟਾ ਦਿੰਦੇ ਨੇ। ਤੁਸੀਂ ਇਹਨਾਂ ਅਪਡੇਟਸ ਨੂੰ ਬੰਦ ਕਰ ਸਕਦੇ ਹੋ ਔਰ ਆਪਣੀ ਮਰਜ਼ੀ ਅਨੁਸਾਰ ਆਪਣੇ ਮੁਤਾਬਕ ਅਪਡੇਟ ਚਲਾ ਸਕਦੇ ਹੋ। ਇਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਵਿੰਡੋਜ਼ ਦੇ ਅਪਡੇਟ ਬੰਦ ਕਰ ਦਿੱਤੇ ਜਾਣ ਜੇ ਤੁਹਾਨੂੰ ਕੰਪਿਊਟਰ ਦੀ ਘੱਟ ਰਫ਼ਤਾਰ ਦੀ ਸਮੱਸਿਆ ਆ ਰਹੀ ਹੈ। ਇਸ ਕੰਮ ਲਈ ਦੋਸਤੋ, ਸਭ ਤੋਂ ਪਹਿਲਾਂ ਕੰਪਿਊਟਰ ਦੀ ਵਿੰਡੋਜ਼ ਦੇ ਆਈਕਨ ਦੇ ਉੱਤੇ ਰਾਈਟ ਕਲਿੱਕ ਕਰੋ, ਟਾਸਕ ਮੈਨੇਜਰ ਦੇ ਉੱਤੇ ਜਾਓ, ਉੱਪਰਲੇ ਪਾਸੇ ਸਭ ਤੋਂ ਅਖੀਰ ਤੇ ਤੁਹਾਨੂੰ ਸਰਵਿਸਿਜ਼ ਨਾਂ ਦਾ ਇੱਕ ਟੈਬ ਨਜ਼ਰ ਆਏਗਾ, ਇਹਦੇ ਉੱਤੇ ਕਲਿੱਕ ਕਰ ਦਿਓ। ਇਹ ਸਾਰੀਆਂ ਸਰਵਿਸਿਜ਼ ਤੁਹਾਡੇ ਕੰਪਿਊਟਰ ਦੇ ਵਿੱਚ ਚੱਲ ਰਹੀਆਂ ਨੇ। ਕਿਸੇ ਨੂੰ ਵੀ ਤੁਸੀਂ ਸਟਾਪ ਕਰਨਾ ਚਾਹੁੰਦੇ ਹੋ ਤਾਂ ਸਟਾਪ ਕਰ ਸਕਦੇ ਹੋ। ਫਿਲਹਾਲ ਆਪਾਂ ਦੇਖਦੇ ਹਾਂ ਕਿ ਵਿੰਡੋਜ਼ ਦੇ ਅਪਡੇਟਸ ਨੂੰ ਕਿਵੇਂ ਸਟਾਪ ਕਰਨਾ ਹੈ। ਬਿਲਕੁਲ ਸਕਰੀਨ ਦੇ ਹੇਠਲੇ ਪਾਸੇ ਸਕਰੋਲ ਕਰਕੇ ਜਾਓ, ਇੱਥੇ ਵਿੰਡੋਜ਼ ਅਪਡੇਟ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ ਔਰ ਇੱਥੇ ਨਜ਼ਰ ਆ ਰਿਹਾ ਰਨਿੰਗ। ਤੁਸੀਂ ਇਹਨੂੰ ਸਟਾਪ ਕਰ ਸਕਦੇ ਹੋ। ਰਾਈਟ ਕਲਿੱਕ ਕਰਕੇ ਸਟਾਪ ਦੀ ਆਪਸ਼ਨ ਲਓਗੇ ਤਾਂ ਵਿੰਡੋਜ਼ ਅਪਡੇਟ ਸਟਾਪ ਹੋ ਜਾਣਗੇ। ਜਦੋਂ ਵੀ ਤੁਸੀਂ ਚਾਹੋਗੇ ਤਾਂ ਵਿੰਡੋਜ਼ ਅਪਡੇਟ ਕਰ ਸਕਦੇ ਹੋ। ਇਸੇ ਤਰ੍ਹਾਂ ਦੋਸਤੋ,
ਹੋਰ ਵੀ ਜਿਹੜੀਆਂ ਸਰਵਿਸਿਜ਼ ਨੇ ਸੌਫਟਵੇਅਰ ਨੇ ਉਹਨਾਂ ਨੂੰ ਵੀ ਤੁਸੀਂ ਸਮੇਂ-ਸਮੇਂ ਦੇ ਉੱਤੇ ਸਟਾਪ ਕਰ ਸਕਦੇ ਹੋ। ਇਹਦੇ ਨਾਲ ਵੀ ਕੰਪਿਊਟਰ ਦੀ ਸਪੀਡ ਦੇ ਵਿੱਚ, ਕੰਪਿਊਟਰ ਦੀ ਰਫ਼ਤਾਰ ਦੇ ਵਿੱਚ ਵਾਧਾ ਹੋ ਸਕਦਾ ਹੈ। ਟਿਪ ਨੰਬਰ 10 ਦੋਸਤੋ, ਅਕਸਰ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਸੌਫਟਵੇਅਰਾਂ ਦੇ ਅਪਡੇਟਸ ਦੇ ਨੋਟੀਫਿਕੇਸ਼ਨ ਵਾਰ-ਵਾਰ ਆਉਂਦੇ ਰਹਿੰਦੇ ਨੇ। ਇਹ ਨੋਟੀਫਿਕੇਸ਼ਨ ਵੀ ਕੰਪਿਊਟਰ ਦੀ ਰਫ਼ਤਾਰ ਨੂੰ ਘਟਾਉਂਦੇ ਨੇ। ਜੇ ਦੋਸਤੋ ਅਸੀਂ ਇਹਨਾਂ ਨੋਟੀਫਿਕੇਸ਼ਨਸ ਨੂੰ ਬੰਦ ਕਰ ਦਈਏ ਤਾਂ ਕੰਪਿਊਟਰ ਦੀ ਰਫ਼ਤਾਰ ਦੇ ਵਿੱਚ ਵਾਧਾ ਹੋ ਸਕਦਾ ਹੈ। ਉਹਦੇ ਲਈ ਸਭ ਤੋਂ ਪਹਿਲਾਂ ਵਿੰਡੋਜ਼ ਦੇ ਇਸ ਆਈਕਨ ਦੇ ਉੱਤੇ ਰਾਈਟ ਕਲਿੱਕ ਕਰਾਂਗੇ। ਰਾਈਟ ਕਲਿੱਕ ਕਰਨ ਤੋਂ ਬਾਅਦ ਸੈਟਿੰਗਸ ਦੇ ਵਿੱਚ ਜਾਵਾਂਗੇ। ਇੱਕ ਪੂਰੀ ਸਕਰੀਨ ਖੁੱਲੇਗੀ ਵਿੰਡੋਜ਼ ਸੈਟਿੰਗਸ ਵਾਲੀ। ਇਹਦੇ ਵਿੱਚ ਸਿਸਟਮ ਦੇ ਉੱਤੇ ਯਾਨੀ ਕਿ ਪਹਿਲੇ ਆਈਕਨ ਦੇ ਉੱਤੇ ਅਸੀਂ ਕਲਿੱਕ ਕਰਾਂਗੇ। ਇੱਥੇ ਸਾਡੇ ਕੋਲ ਉੱਤੋਂ ਤੀਜੇ ਨੰਬਰ ਤੇ ਨੋਟੀਫਿਕੇਸ਼ਨ ਐਂਡ ਐਕਸ਼ਨਸ ਨਾਂ ਦੀ ਇੱਕ ਆਪਸ਼ਨ ਨਜ਼ਰ ਆਏਗੀ। ਇਹਦੇ ਉੱਤੇ ਕਲਿੱਕ ਕਰਾਂਗੇ ਔਰ ਅਸੀਂ ਨੋਟੀਫਿਕੇਸ਼ਨ ਵਾਲੇ ਇਸ ਬਟਨ ਨੂੰ ਕਰ ਦੇਵਾਂਗੇ ਆਫ। ਟਿਪ ਨੰਬਰ 11 ਦੋਸਤੋ, ਸਾਡੇ ਕੰਪਿਊਟਰ ਦੇ ਵਿੱਚ ਪਹਿਲਾਂ ਤੋਂ ਹੀ ਵਿੰਡੋਜ਼ ਦੇ ਵਿੱਚ ਕੁਝ ਸੈਟਿੰਗਸ ਹੁੰਦੀਆਂ ਨੇ ਜਿਹੜੀਆਂ ਸੈਟਿੰਗਸ ਕੰਪਿਊਟਰ ਦੇ ਵਿੱਚ ਐਨੀਮੇਸ਼ਨ ਤੇ ਵਿਜ਼ੂਅਲ ਗ੍ਰਾਫਿਕਸ ਨੂੰ ਚਾਲੂ ਕਰਦੀਆਂ ਨੇ। ਕਈ ਵਾਰ ਕੰਪਿਊਟਰ ਦੇ ਵਿੱਚ ਰਫ਼ਤਾਰ ਘਟਣ ਦਾ ਇੱਕ ਕਾਰਨ ਇਹ ਵੀ ਬਣ ਸਕਦਾ ਹੈ। ਸੋ ਇਸ ਕਾਰਨ ਨੂੰ ਖਤਮ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਕੰਟਰੋਲ ਪੈਨਲ ਦੇ ਉੱਤੇ ਜਾਵਾਂਗੇ। ਕੰਟਰੋਲ ਪੈਨਲ ਦੇ ਵਿੱਚ ਸਿਸਟਮ ਵਾਲੀ ਆਪਸ਼ਨ ਦੇ ਉੱਤੇ ਕਲਿੱਕ ਕਰਾਂਗੇ। ਇੱਥੋਂ ਦੋਸਤੋ ਅਸੀਂ ਐਡਵਾਂਸ ਸਿਸਟਮ ਸੈਟਿੰਗ ਦੇ ਉੱਤੇ ਕਲਿੱਕ ਕਰਾਂਗੇ ਤੇ ਫਿਰ ਸੈਟਿੰਗ ਦੇ ਉੱਤੇ ਕਲਿੱਕ ਕਰ ਦਿਆਂਗੇ। ਇਸ ਤੋਂ ਬਾਅਦ ਸੈਟਿੰਗ ਬਟਨ ਦੇ ਉੱਤੇ ਕਲਿੱਕ ਕਰ ਦਿਆਂਗੇ। ਤੁਸੀਂ ਦੇਖੋਗੇ ਦੋਸਤੋ ਪਹਿਲੀ ਆਪਸ਼ਨ ਆਲਰੇਡੀ ਚੂਜ਼ ਕੀਤੀ ਹੋਈ ਹੈ। ਇਹਦਾ ਮਤਲਬ ਹੈ ਕਿ ਜੋ ਕੰਪਿਊਟਰ ਨੂੰ ਵਿੰਡੋਜ਼ ਨੂੰ ਬੈਸਟ ਲੱਗਦਾ ਹੈ ਉਹ ਵਾਲੇ ਐਨੀਮੇਸ਼ਨ ਜਾਂ ਗ੍ਰਾਫਿਕ ਸਟਾਈਲ ਤੁਹਾਨੂੰ ਦਿਖਾਏਗਾ। ਦੂਸਰਾ ਐਡਜਸਟ ਫॉर ਬੈਸਟ ਅਪੀਅਰੈਂਸ। ਜੇ ਤੁਸੀਂ ਇਸ ਤੋਂ ਵਧੀਆ ਗ੍ਰਾਫਿਕਸ ਚਾਹੁੰਦੇ ਹੋ ਤਾਂ ਸੈਕਿੰਡ ਆਪਸ਼ਨ ਲੈਣੀ ਹੈ, ਪਰ ਫਿਲਹਾਲ ਅਸੀਂ ਤੀਜੀ ਆਪਸ਼ਨ ਐਡਜਸਟ ਫॉर ਬੈਸਟ ਪਰਫਾਰਮੈਂਸ, ਅਸੀਂ ਤਾਂ ਕੰਪਿਊਟਰ ਦੀ ਪਰਫਾਰਮੈਂਸ ਵਧਾਉਣਾ ਚਾਹੁੰਦੇ ਹਾਂ। ਉਹਦੇ ਲਈ ਇਹਦੇ ਤੇ ਕਲਿੱਕ ਕਰਾਂਗੇ ਔਰ ਅਪਲਾਈ ਤੇ ਜਾ ਕੇ ਓਕੇ ਕਰ ਦਿਆਂਗੇ। ਟਿਪ ਨੰਬਰ 12 ਦੋਸਤੋ, ਕਈ ਵਾਰ ਸਾਡਾ ਕੰਪਿਊਟਰ ਵਨ ਡਰਾਈਵ ਜਾਂ ਗੂਗਲ ਡਰਾਈਵ ਦੇ ਨਾਲ ਯਾਨੀ ਕਿ ਕਲਾਊਡ ਡਰਾਈਵ ਦੇ ਨਾਲ ਜੁੜਿਆ ਹੁੰਦਾ ਹੈ। ਅਸੀਂ ਆਪਣਾ ਬਹੁਤ ਸਾਰੀਆਂ ਫਾਈਲਾਂ, ਬਹੁਤ ਸਾਰਾ ਡਾਟਾ ਆਨਲਾਈਨ ਆਪਣੇ ਕੰਪਿਊਟਰ ਦੇ ਉੱਤੇ ਪਾਉਂਦੇ ਆ। ਉਹਦੇ ਲਈ ਇਹਨਾਂ ਡਰਾਈਵਸ ਦੇ ਨਾਲ ਲਿੰਕ ਕੀਤਾ ਹੁੰਦਾ ਹੈ। ਸੋ ਸਾਡਾ ਕੰਪਿਊਟਰ ਕਈ ਵਾਰੀ ਸਿੰਕ ਕਰਦਾ ਰਹਿੰਦਾ ਹੈ, ਯਾਨੀ ਕਿ ਸਿੰਕਰੋਨਾਈਜ਼ ਸਮਕਾਲੀਕਰਨ ਕਰਦਾ ਰਹਿੰਦਾ ਹੈ, ਡਾਟੇ ਨੂੰ ਆਨਲਾਈਨ ਸਟੋਰੇਜ ਦੇ ਉੱਤੇ ਪਾਉਂਦਾ ਰਹਿੰਦਾ ਹੈ। ਇਸ ਕੰਮ ਦੇ ਲਈ ਵੀ ਸਾਡਾ ਕੰਪਿਊਟਰ ਧੀਮਾ ਹੋ ਜਾਂਦਾ ਹੈ। ਤੋ ਇਸ ਕੰਮ ਤੋਂ ਰੋਕਣ ਦੇ ਲਈ ਤੁਸੀਂ ਆਪਣੇ ਕੰਪਿਊਟਰ ਦੀਆਂ ਜਿਹੜੀਆਂ ਸਿੰਕਰੋਨਾਈਜ਼ਿੰਗ ਦੀਆਂ ਸੈਟਿੰਗਸ ਨੇ ਉਹਨਾਂ ਨੂੰ ਕਰ ਸਕਦੇ ਹੋ ਬੰਦ। ਦੋਸਤੋ ਇਹਦੇ ਲਈ ਸਭ ਤੋਂ ਪਹਿਲਾਂ ਵਿੰਡੋਜ਼ ਬਟਨ ਦੇ ਉੱਤੇ ਰਾਈਟ ਕਲਿੱਕ ਕਰੋ, ਸੈਟਿੰਗਸ ਦੇ ਵਿੱਚ ਜਾਓ। ਇਸ ਤੋਂ ਬਾਅਦ ਦੋਸਤੋ ਅਸੀਂ ਜਾਵਾਂਗੇ ਅਕਾਊਂਟਸ ਦੇ ਵਿੱਚ ਔਰ ਅਕਾਊਂਟਸ ਵਾਲੇ ਇਸ ਬਾਕਸ ਦੇ ਵਿੱਚ ਹੇਠਲੇ ਪਾਸੇ ਨਜ਼ਰ ਆ ਰਿਹਾ ਸਿੰਕ ਯੂਅਰ ਸੈਟਿੰਗਸ, ਕਲਿੱਕ ਕੀਤਾ ਔਰ ਸਿੰਕ ਸੈਟਿੰਗਸ ਜਿਹੜੀਆਂ ਕਿ ਔਨ ਨੇ ਇਸ ਟਾਈਮ ਇਹਨਾਂ ਨੂੰ ਅਸੀਂ ਕਰ ਦਾਂਗੇ ਆਫ। ਟਿਪ ਨੰਬਰ 13 ਦੋਸਤੋ, ਇਹ ਆਖੀਰਲਾ ਟਿਪ ਹੈ। ਜੇ ਪਹਿਲਾਂ ਦਿੱਤੇ ਕਿਸੇ ਵੀ ਟਿਪ ਦੇ ਨਾਲ ਜਾਂ ਸਾਰੇ ਟਿਪਸ ਅਜਮਾਉਣ ਤੋਂ ਬਾਅਦ ਵੀ ਤੁਹਾਡੇ ਕੰਪਿਊਟਰ ਦੀ ਰਫ਼ਤਾਰ ਨਹੀਂ ਵਧਦੀ ਔਰ ਤੁਹਾਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਤਾਂ ਤੁਹਾਨੂੰ ਵਿੰਡੋ ਹਾਲਾਂ ਵੀ ਨਵੇਂ ਸਿਰਿਓਂ ਇੰਸਟਾਲ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਕੰਪਿਊਟਰ ਨੂੰ ਰੀਸੈਟ ਕਰ ਸਕਦੇ ਹੋ। ਜੀ ਹਾਂ ਦੋਸਤੋ, ਰੀਸੈਟ ਦੇ ਰਾਹੀਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਨਿਕਲ ਸਕਦਾ ਹੈ, ਪਰ ਰੀਸੈਟ ਕਰਨ ਤੋਂ ਪਹਿਲਾਂ ਆਪਣੇ ਕੰਪਿਊਟਰ ਦਾ ਡਾਟੇ ਦਾ ਪੂਰੀ ਤਰ੍ਹਾਂ ਨਾਲ ਬੈਕਅਪ ਲੈਣਾ ਨਾ ਭੁੱਲੋ। ਦੋਸਤੋ ਤੁਸੀਂ ਇਸ ਵੀਡੀਓ ਨੂੰ ਬੜੇ ਗੌਰ ਦੇ ਨਾਲ ਦੇਖਿਆ। ਇਹਦੇ ਟਿਪਸ ਤੇ ਟ੍ਰਿਕਸ ਤੁਸੀਂ ਨੋਟ ਵੀ ਕਰ ਲਏ ਹੋਣਗੇ ਔਰ ਨਾਲ ਤੁਸੀਂ ਅਜ਼ਮਾ ਸਕਦੇ ਹੋ ਆਪਣੇ ਕੰਪਿਊਟਰ ਦੇ ਉੱਤੇ। ਤੁਸੀਂ ਦੇਖਿਆ ਕਿ ਇਹਨਾਂ ਟਿਪਸ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਆਪਣੇ ਕੰਪਿਊਟਰ ਦੀ ਜਿਹੜੀ ਸਪੀਡ ਹੈ ਉਹਨੂੰ ਸੁਪਰ ਫਾਸਟ ਕਰ ਸਕਦੇ ਹੋ। ਦੋਸਤੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਤੁਹਾਨੂੰ ਇਸ ਵੀਡੀਓ ਤੋਂ ਫਾਇਦਾ ਹੋਇਆ ਤਾਂ ਤੁਸੀਂ ਇਸ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਇਹਦਾ ਫਾਇਦਾ ਹੋ ਸਕੇ। ਤੁਸੀਂ ਇਸ ਚੈਨਲ ਦੇ ਉੱਤੇ ਦੋਸਤੋ ਜੇ ਨਵੇਂ ਮਹਿਮਾਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਦਬਣਾ ਨਾ ਭੁੱਲੋ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਦੋਸਤੋ। ਔਰ ਇਸ ਵੀਡੀਓ ਨੂੰ, ਇਸ ਤਕਨੀਕੀ ਸੌਗਾਤ ਨੂੰ ਘਰ ਘਰ ਪਹੁੰਚਾਉਣ ਦੇ ਲਈ ਤੁਹਾਡਾ ਹੁੰਗਾਰਾ ਜਿਸ ਤਰ੍ਹਾਂ ਪਿਆਰ ਮਿਲ ਰਿਹਾ ਇਸੇ ਤਰ੍ਹਾਂ ਲਗਾਤਾਰ ਮਿਲਣਾ ਬਹੁਤ ਜ਼ਰੂਰੀ ਹੈ ਦੋਸਤੋ। ਆਪਣਾ ਤੁਸੀਂ ਸੁਨੇਹੇ, ਆਪਣੇ ਸਵਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਮੇਰੇ ਤੱਕ ਸਵਾਲ ਪਹੁੰਚਣਗੇ। ਕੋਸ਼ਿਸ਼ ਹੁੰਦੀ ਹੈ ਤੁਹਾਡੇ ਕਮੈਂਟਸ ਦੇ, ਤੁਹਾਡੀ ਟਿੱਪਣੀਆਂ ਦਾ ਜਵਾਬ ਦੇਣ ਦੇ ਲਈ। ਔਰ ਮੇਰੇ ਸੋਸ਼ਲ ਮੀਡੀਆ ਲਿੰਕਸ ਜਿਹੜੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ੇਅਰ ਕੀਤੇ ਹੋਏ ਨੇ, ਤੁਸੀਂ ਉਹਨਾਂ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ।